पिछले दो दिनों के पंजाबी नाल लोगों नफरत वाली गल हुई पी भी छड्डो परां यार क्यों पढ़नी है जिहड़ा कहिंदे पेपर ए होगा वो अपना होगा जी क्वालीफाइंग फिर कहिंदे एक पेपर बी लवांगे वो आधार पर कहिंदे अपनी मैरिट लिस्ट बनूगी वो मैरिट लिस्ट के पंजाबी विशा इन्होंने बाहर ही कढ़ता हुण तुसीं आप दसो भी इह कामयाबी वाली भाषा कित्थों रहेगी 15 नंबर दा पंजाबी दा पेपर वखरा 20 नंबर दी पंजाब जी के 35 नंबर मैरिट वाले पेपर दे विच हुंदे सी जिहड़े विशेष तौर ते सीधा टारगेट पंजाब दे बच्चे नूं कर रहे हैं वो 35 नंबर नूं नग्या भी करते जावां ते कादियां सिख मिसलां की महाराजा रणजीत सिंह की बंदा सिंह बहादुर की पढ़ांगे आपां बई चाहे कहिंदे सी ग्रुप सी दीआं पोस्टां दे विच पंजाबी लाजमी करांगे भी जिहड़े ग्रुप ए ते ग्रुप बी वाले उहनां वास्ते पंजाबी लाजमी नहीं पंजाब च हजे भी इनडायरैक्टली इह तां कहिण दा मतलब इह हो गया भी तुहानूं पीएन ते क्लर्क लाउणा पंजाबीआं नूं भी अफसर वालियां पोस्टां दा चंगे बंदे नूं बाहरले स्टेटां नूं मिलणगे संग आउंदी आ कल वाला सिलेबस देख के जिहड़ा मेन दा सिलेबस आ उहदे विच 20 नंबर दी अंग्रेजी करती पर पंजाब सरकार तां दावा करदी है भी असीं बाहरले भी इधर लेके आवांगे दावे दूवे कड़े तुसीं कहिंदे दावे पालदे उही गल्लां मैं कहना चल कानूं बोलणा भी जिन्ना इत्थे क्लर्क दी नौकरी लैण वास्ते सख्त कम होया पिया कंपीटीशन होया पिया मैं कहना लीडर बनना सौखा है मैं गल फिर रखी इन्हें अंग्रेजी तो नहीं भजते बेशक दी पंजाहां दी कर दो पर नाल पंजाबी तो पाओ यार जिन्ना चिर भाषा कामयाबी वाली नहीं बनती मैं कहना भाषा आप नहीं बचा सकते यार एदू मैं बड़ा हूँ शब्द की बोलना भाषा खत्म है अगली जनरेशन पंजाबी जमा नहीं सीखती मैं लिखा के ले लो सत श्री अकाल जी मैं रतनदीप सिंह धालीवाल स्वागत करते हैं एक होर ही बेहद खास मुलाकात लैके हाजिर हुए हैं पंजाब दे विच जिथे पंजाब सरकार दावा कर रही है भी पंजाबी नूं लैके जां पंजाबी मां बोली नूं लैके असी बोर्डां दे उत्ते लिखणी आ पंजाबी नूं असी अगे लैके आउणा गा बहुत सारियां चीज़ां जिहड़ियां पहलां वालियां सरकारां ने नहीं कीता उह असी करके दिखावांगे पर जिहड़ा कुछ ग्राउंड लैवल दे उत्ते हो रहा गा जां सुण दे विच आ रहा होर ही कुछ आ अज इक इस मुलाकात दे ज़रिए इक असी नवां खुलासा करांगे ते खास तौर दे उत्ते झात मारांगे जिहड़े पेपर हो रहे आ नौजवान जिहड़े पेपर दे के सरकारी नौकरी प्राप्त करदे आ उहनां दे विच पंजाबी कित्थे जे खड़ी आ जां नवां फैसला सरकार ने की लिया गा इस विषय दे उत्ते गलबात करन दे लई साडे नाल हाज़र रहणगे रुपिंदर सिंह सिद्धू सिद्धू साहब स्वागत है सत श्री अकाल बहुत बहुत धन्नवाद जी तुहाडा जी सिद्धू साहब पहला सवाल तो मेरा यही है जिहड़ा PSSB का पेपर आ इसनूं लैके तुसीं साडे नाल संपर्क किया जां बहुत सारे लोग होर भी संपर्क कर रहे आ उह की असल मुद्दा गा बिल्कुल मतलब सिंपल तरीके दे नाल समझा दो दर्शकां नूं देखो मुद्दा सब तो वड्डा इस समय दुनिया का ना केवल कले पंजाब की गल नहीं कर रहे आप ना मुल्क की गल कर रहे हैं इस समय दुनिया का सब तो वड्डा मुद्दा है जी भाषा भाषा नूं बचाउण दे लई हर एक मुल्क च अंदोलन चलते हैं हर एक स्टेट चलते हैं यूरोप के बहुत मुल्कों के भाषा नूं लैके मुल्क वंडे भी गए हैं वो मुद्दा फिर अक्सर अपने पंजाब विच ही बनता ही सीगा है ना वो मुद्दा अपने है भाषा पंजाबी का तो मैं अक्सर क्लासा के भी कहना हुंदा हर एक मंच से भी कहना हुंदा भी भाषा तुसीं उही बचा सकते हो जेकर वह भाषा अपनी कामयाबी वाली हो तो गल मानते हैं ना आप जी भी भाषा आप क्यों सीखांगे बई गाह आप आपके जवाक कामयाब करने हैं बिल्कुल वह कामयाबी दे लई बच्चा पढ़ाई करता बच्चा 15 आप दी कह दिए भी सिक्ख्या हासिल करता वह 10वीं करता 12वीं करता जो बच्चों ने पता भी गाह मैं कल नौकरी लेनी है उत्थे मेरी भाषा में कोई पुछद ही नहीं तो बंदा पंजाबी क्यों पढ़ूगा यही आपां नूं बस फिर कल देखने मिल गया पिछले दो दिनों के मैं पिछले दो साल सिस्टम सारा मेरा मतलब आप कह दिए भी एक माइंड सैट अनस्टेबल होने वाली गल हो गई भी यह सुनने मिले भी PSSB अपने पंजाब का एक सिक्ख्या बोर्ड है अपना बोर्ड है जो पेपर कंडक्ट करता है जी इन्होंने की करया पिछले साल पेपर लेंदे होंदे सी उहदा अपना सिलेबस हुंदा सी 120 क्वेश्चनां दा जी जिहदे विच आप ये नहीं कहते भी तुसी फलाना टॉपिक फलाने नंबर का पाओ क्योंकि ये तो फिर कंपीटीशन कहदा हो गया जो बच्चा दसन लग गया भी मैं आह चीज़ आउंदी है या वध पायो मैं आह चीज़ आउंदी है घट पायो ये तो फिर मजाक हो गया जी इत्थे मुद्दा भाषा का मुद्दा भाषा का यह बन गया भी जदों कल उन्होंने आपका ऑफिशियल नोटिफिकेशन उन्होंने आपका रिवाइज्ड सिलेबस आउट किया झटका ही लग गया जी भी वह कहें जी असं दो पेपर लवेंगे पेपर ए तो पेपर बी जिहड़ा कहिंदे पेपर ए होगा वह अपना होगा जी क्वालीफाइंग मतलब स्पष्ट अक्षरों के विच ये हुंदा है भी मैरिट लिस्ट विच जो तुसीं नौकरी प्राप्त करोगे उहदे च उहदे मार्क्स नंबर काउंट नहीं होणगे फिर कहिंदे एक पेपर बी लवांगे उहदे आधार ते कहिंदे अपनी मैरिट लिस्ट बनूगी उहदे आधार ते कहिंदे फिर तुहाडी मतलब की है नौकरी तुहानूं मिलेगी जिन्ने जिन्ने तुसीं आपदे नंबर स्कोर करोगे ते उहदे मैरिट लिस्ट दे विच पंजाबी विशा इन्हां ने बाहर ही कढ़ता जिहड़ा मेन पेपर होना जिहदे आधार ते मैरिट बननी हुण तुसीं आप दसो भी इह कामयाबी वाली भाषा कित्थों रहेगी आपां पंजाबी भाषा किवें बचा लांगे आपां उहदे जवाकां नूं पंजाबी क्यों सिखावांगे बई
ਆਪਾਂ ਅੰਗਰੇਜ਼ੀ ਕਹਿੰਦੇ ਆਪਾਂ ਵੀ ਅੰਗਰੇਜ਼ੀ ਦੁਨੀਆ 'ਚ ਇੰਨੀ ਤਰੱਕੀ ਕਰ ਗਈ, ਅੰਗਰੇਜ਼ੀ ਨੂੰ ਆਪਾਂ ਲੱਖ ਗਾਲਾਂ ਕੱਢ ਲਈਏ, ਬਟ ਆਪਾਂ ਨੂੰ ਅੰਗਰੇਜ਼ੀ ਪੜ੍ਹਾਉਣੀ ਪੈਂਦੀ ਆ, ਮਜਬੂਰੀ ਬਣ ਗਈ। ਆਪਾਂ ਆਪਦੇ ਜਵਾਕਾਂ ਨੂੰ ਆਉਣ ਟਾਈਮ 'ਚ ਕੋਈ ਰੁਜ਼ਗਾਰ ਦੇਣਾ, ਆਪਾਂ ਉਹਨਾਂ ਨੂੰ ਕੋਈ ਕਿੱਤਾ ਦੇਣਾ। ਇੱਕ ਤੁਹਾਨੂੰ ਮੈਂ ਹੋਰ ਉਦਾਹਰਨ ਦਿੰਦਾ, ਆਪਾਂ ਸੈਂਟਰ ਲੈਵਲ ਦੇ ਪੇਪਰਾਂ ਦੇ ਵਿੱਚ ਆਪਣੇ ਪੰਜਾਬੀਆਂ ਨੂੰ ਘੱਟ ਕਾਮਯਾਬੀ ਕਿਉਂ ਮਿਲਦੀ ਹੈ? ਕਿਉਂਕਿ ਉਹ ਆਪਦੀ ਭਾਸ਼ਾ ਮੂਹਰੇ ਰੱਖਦੇ ਆ, ਆਪਣੇ ਕੇਂਦਰ ਦੀ ਆਫੀਸ਼ੀਅਲ ਭਾਸ਼ਾ ਹਿੰਦੀ ਹੈ, ਉਹ ਮੂਹਰੇ ਰੱਖਦੇ ਆ, ਤੇ ਹਿੰਦੀ ਨਾਲ ਆਪਣੀ ਯੂਨੀਫਰਮ ਨਹੀਂ ਬਣਦੀ। ਇਹ ਤਾਂ ਬੜੀ ਸਪਸ਼ਟ ਜੀ ਗੱਲ ਹੈ। ਆਪਾਂ ਪੰਜਾਬੀ 'ਚ ਕੰਫਰਟੇਬਲ ਹੈ ਤਾਂ ਆਪਣਾ ਬੱਚਾ ਪੰਜਾਬ ਦੇ ਪੇਪਰ ਜ਼ਿਆਦਾ ਦੇਣ ਲਈ ਤਵੱਜੋ ਦਿੰਦਾ, ਨਾ ਹੀ ਬੱਚਾ ਆਪਣਾ ਬੈਂਕਿੰਗ ਪੇਪਰ ਸਿਲੈਕਟ ਹੁੰਦਾ, ਕਾਰਨ ਉੱਥੇ ਅੰਗਰੇਜ਼ੀ ਤੰਗ ਕਰਦੀ ਹੈ। ਚੱਕਰ ਇਹ ਪੈ ਗਿਆ ਨਾ, ਇੱਥੋਂ ਆਪਾਂ ਨੂੰ ਆਸ ਸੀਗੀ ਵੀ ਆਪਾਂ ਨੂੰ ਇੱਥੇ ਐਜ ਮਿਲਦਾ ਪੰਜਾਬੀਆਂ ਨੂੰ, ਵੀ ਇਹਦੇ ਵਿੱਚ ਕੀ ਹੁੰਦਾ ਸੀ ਪਿਛਲੀ ਵਾਰ ਕੀ ਹੁੰਦਾ ਸੀਗਾ ਵੀ 15 ਨੰਬਰ ਦਾ ਪੰਜਾਬੀ ਦਾ ਪੇਪਰ ਵੱਖਰਾ, 20 ਨੰਬਰ ਦੀ ਪੰਜਾਬੀ ਜੀ ਕੇ, ਇਹ 35 ਨੰਬਰ ਮੈਰਿਟ ਵਾਲੇ ਪੇਪਰ ਦੇ ਵਿੱਚ ਹੁੰਦੇ ਸੀ, ਜਿਹੜੇ ਵਿਸ਼ੇਸ਼ ਤੌਰ ਤੇ ਸਿੱਧਾ ਟਾਰਗੇਟ ਪੰਜਾਬ ਦੇ ਬੱਚੇ ਨੂੰ ਕਰ ਰਹੇ ਆ, ਉਹ 35 ਨੰਬਰ ਨੇ ਗਿਆ ਵੀ ਕਰਤੇ ਜਮਾ। ਰੁਪਿੰਦਰ ਜੀ ਇੱਕ ਸਵਾਲ ਹੋਰ ਖੜਾ ਹੁੰਦਾ, ਜਿਹੜਾ ਪਹਿਲਾਂ ਤੁਸੀਂ ਕੁਆਲੀਫਾਈਂਗ ਪੇਪਰ ਗਿਆ ਉਹ ਸਾਰਾ ਪੰਜਾਬੀ 'ਚ? ਉਹ ਸਾਰਾ ਪੰਜਾਬੀ ਦੇ ਵਿੱਚ। ਪਰ ਇੱਥੇ ਪੰਜਾਬ ਸਰਕਾਰ ਫਿਰ ਇਹ ਵੀ ਤਰਕ ਦੇ ਸਕਦੀ ਹੈ ਵੀ ਅਸੀਂ ਪੰਜਾਬੀ ਜ਼ਰੂਰੀ ਕਰੀ ਆ ਤਾਂ ਹੀ ਉਹ ਜ਼ਰੂਰ ਪੇਪਰ। ਇਹਦੇ ਪਿੱਛੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ, ਇੱਕ ਰਾਜੇ ਵਾਲੀ, ਆਪਣੇ ਇੱਕ ਦਿੱਲੀ ਸੁਲਤਾਨ ਪੀਰੀਅਡ 'ਚ ਰਾਜਾ ਹੋਇਆ ਸੀ ਮੁਹੰਮਦ ਬਿਨ ਤੁਗਲਕ, ਉਹਨੂੰ ਪਗਲਾ ਤੁਗਲਕ ਕਹਿੰਦੇ ਆ। ਉਹ ਬੰਦਾ ਪਾਲਸੀਆਂ ਲਈ ਬਾਹਲਾ ਮਸ਼ਹੂਰ ਸੀ ਜੀ, ਮਤਲਬ ਪਾਲਸੀਆਂ ਤਾਂ ਕਾਹਦੀਆਂ, ਮਤਲਬ ਮੈਂ ਕਹਿੰਦੀ ਵੀ ਬਾਹਲਾ ਸੋਚਦਾ ਸੀ ਘਰੇ ਬੈਠਾ ਉਹ ਪਾਲਸੀਆਂ ਇੰਨਾ ਸੋਚਦਾ ਸੀ ਵੀ ਉਹ ਮਤਲਬ ਉਹਨੂੰ ਪਗਲਾ ਤੁਗਲਕ ਕਹਿਣ ਲੱਗ ਗਏ, ਮੂਰਖ ਰਾਜਾ ਕਹਿਣ ਲੱਗ ਗਏ, ਕਿਉਂਕਿ ਜਦੋਂ ਉਸ ਪਾਲਸੀ ਨੂੰ ਲਾਗੂ ਕਰਦਾ ਟੈਂਪੂ ਟੇਢਾ ਹੋ ਜਾਂਦਾ ਸੀ ਉਹਦਾ। ਇਹ ਉਹ ਪਾਲਸੀ ਹੈ ਵੀ ਸਰਕਾਰ ਦੀ ਇੱਥੇ ਮਨਸ਼ਾ ਜਮਾ ਸਹੀ ਸੀ, ਪਾਲਸੀ ਸਹੀ ਲੈ ਕੇ ਆਈ ਹੈ, ਉਹਨੂੰ ਲਾਗੂ ਨਹੀਂ ਕਰਨੀ ਆਈ। ਲਾਗੂ ਕਿਵੇਂ ਨਹੀਂ ਕਰਨੀ ਆਈ ਵੀ ਪੇਪਰ ਏ ਦੇ ਵਿੱਚ ਇਹਨਾਂ ਨੇ ਬਹੁਤ ਘੈਂਟ ਸੰਦੇਸ਼ ਦਿੱਤਾ ਵੀ ਇਕੱਲਾ ਪੰਜਾਬੀ ਦਾ, ਸਾਰੇ ਪੰਜਾਬ 'ਚ ਪੂਰੀ ਖੁਸ਼ੀ ਦੀ ਲਹਿਰ, ਪਿੰਡਾਂ ਦੇ ਬੱਚੇ, ਮੈਂ ਕਹਿੰਦਾ ਪੂਰੇ ਵਿਆਹ ਵਾਲਾ ਮਾਹੌਲ ਬਣ ਗਿਆ ਵੀ ਇਹ ਗੱਲ ਹੀ ਬਣ ਗਈ ਤਾਂ ਯਾਰ ਵੀ ਜਮਾਂ ਸਿਰਾ ਲਾ ਕੇ ਇਕੱਲੀ ਪੰਜਾਬੀ ਦਾ ਪੇਪਰ ਲਾਉਂਗੇ ਤੁਸੀਂ? ਬਹੁਤ ਮਤਲਬ ਬਹੁਤ ਖੁਸ਼ ਹੋਏ ਮੇਰੇ ਕੋਲ, ਮਤਲਬ ਫੋਨ ਭਰੇ ਪਏ ਆ ਮੈਸੇਜ ਨਾਲ ਵੀ ਕਿਆ ਬਾਤ ਹੈ, ਸਵਾਦ ਆ ਗਿਆ ਸਰਕਾਰ ਬਣਾਉਣ ਦਾ, ਵੀ ਨੌਜਵਾਨਾਂ ਨੇ ਸਰਕਾਰ ਬਣਾਈ ਸੀ ਵੀ ਵਾਕਈ ਲੱਗਦਾ ਯਾਰ ਵੀ ਬੰਦਾ ਵਾਕਈ ਆਪਣੇ ਵਾਸਤੇ ਉਸ ਕਰੂਗਾ। ਫਿਰ ਇਹਨਾਂ ਨੇ ਰਿਵਾਈਜ਼ਡ ਸਿਲੇਬਸ ਦੇ ਕੇ ਝਟਕਾ ਦਿੱਤਾ, ਉਹ ਪਗਲੇ ਤੁਗਲਕ ਝਟਕਾ ਇਹਨਾਂ ਨੇ ਵੀ ਮਤਲਬ ਪਾਲਿਸੀ ਕੀ ਨਾਜ਼ਰ ਟੇਢੀ ਕਰਤੀ, ਜਿਹਦੇ ਆਧਾਰ ਤੇ ਮੈਰਿਟ ਬਣਨੀ ਆ ਉਹ ਚੋਂ ਪੰਜਾਬੀ ਚੱਕਤੀ। ਇਹ 'ਚ ਮੰਗਾਂ ਸਪਸ਼ਟ ਸਿੰਪਲ ਦੋ ਆ, ਆਪਾਂ ਥੋੜ੍ਹਾ ਕੰਟੈਂਟ ਸ਼ੋਰਟ ਹੀ ਰੱਖੀਏ, ਗੱਲਾਂ ਕਰਨ ਨੂੰ ਬਹੁਤ ਜ਼ਿਆਦਾ ਆਪਣੇ ਕੋਲ ਹੈਗੀਆਂ, ਮਤਲਬ ਮਨ ਬਹੁਤ ਜ਼ਿਆਦਾ ਦੁਖੀ ਆਪਾਂ ਹੀ ਕਹਿ ਸਕਦੇ ਹਾਂ। ਇਹ 'ਚ ਗੱਲਾਂ ਦੋ ਆ, ਜਿਹੜਾ ਪੇਪਰ ਇਹਨਾਂ ਨੇ ਏ ਰੱਖਿਆ, ਆਪਾਂ ਤੁਹਾਡੇ ਜ਼ਰੀਏ ਸਰਕਾਰ ਤੱਕ ਇਹੀ ਗੱਲ ਪਹੁੰਚਾਉਣੀ ਹੈ ਵੀ ਜਿਹੜਾ ਇਹਨਾਂ ਨੇ ਪੇਪਰ ਏ ਰੱਖਿਆ ਉਹਦੇ ਵਿੱਚ ਇੱਕ ਤਾਂ ਨੈਗੇਟਿਵ ਮਾਰਕਿੰਗ ਕਰ ਦੇਣ, ਕਿਤੇ ਨਾ ਕਿਤੇ ਚੱਲ ਫਿਰ ਵੀ ਮਾੜਾ ਮੋਟਾ ਧਰਵਾਸ ਜਿਹਾ ਹੋ ਜੂਗਾ ਵੀ ਮਤਲਬ ਲੋਕਾਂ ਦੇ ਕਾਲਜ ਠੰਡ ਪੈ ਜੂਗੀ, ਚੱਲ ਸ਼ੁਕਰ ਆ ਯਾਰ ਵੀ ਐਂ ਤਾਂ ਬੰਦਾ 50 ਕੁਸ਼ਚਨ ਆ, 50 ਤੇ 50 ਗੋਲੇ ਭਰੇ ਆਉਣਗੇ ਲੋਕ ਵੀ ਮਾੜਾ ਮੋਟਾ, ਮਤਲਬ ਰੋਜ਼ ਕੀ ਕਰਦੇ ਨੇ ਨੈਗੇਟਿਵ ਮਾਰਕਿੰਗ ਕਰਦੇ ਨੇ, ਬੰਦਾ ਅਟੈਂਪਟ ਕਰਨ ਲੱਗੇ ਸੋਚ ਸਮਝ ਕੇ ਅਟੈਂਪਟ ਕਰੇ ਨੈਗੇਟਿਵ ਮਾਰਕਿੰਗ ਕਰਦੇ ਨੇ। ਦੂਜੀ ਗੱਲ ਜਿਹੜਾ ਪੇਪਰ 2 ਆ ਜਿਹਦੇ ਆਧਾਰ ਤੇ ਮੈਰਿਟ ਬਣਨੀ ਹੈ ਉਹਦੇ ਵਿੱਚ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਪੰਜਾਬ ਜੀ ਕੇ 40 ਨੰਬਰ ਦੀ ਕਰ ਦਿਓ, 35 ਦੀ ਕਰ ਦਿਓ, 30 ਦੀ ਕਰ ਦਿਓ, ਵੀ ਘੱਟੋ ਘੱਟ 15 ਦੀ ਘੱਟੋ ਘੱਟ ਕਹਿ ਰਿਹਾ 15-20 ਨੰਬਰ ਦੀ ਅੱਡ ਪੰਜਾਬ ਜੀ ਕੇ ਲਿਖ ਕੇ ਤਾਂ ਦੇ ਦਿਓ ਯਾਰ ਵੀ ਬੱਚਾ ਪੰਜਾਬ ਨੂੰ ਫੇਰ ਹੀ ਪੜੂਗਾ, ਨਹੀਂ ਕਾਹਦੀਆਂ ਸਿੱਖ ਮਿਸਲਾਂ ਕੀ ਮਹਾਰਾਜਾ ਰਣਜੀਤ ਸਿੰਘ ਕੀ ਬੰਦਾ ਸਿੰਘ ਬਹਾਦਰ ਕੀ ਪੜਾਂਗੇ ਆਪਾਂ, ਬਈ ਛੱਡਦੇ ਸਾਰਾ ਸਭ ਛੱਡ ਦਿੰਦੇ ਹਾਂ, ਫਿਰ ਤਾਂ ਉਹ ਗੱਲ ਹੋ ਗਈ, ਫਿਰ ਤਾਂ ਗੁਰੂ ਪੀੜ ਇਕੱਲਾ ਬਸ ਆਪਾਂ 10ਵੀਂ ਤੱਕ ਪੜ੍ਹਾਈ ਚੱਲੋ। ਇੱਥੇ ਬਹੁਤ ਬੱਚੇ ਬਹੁਤ ਜਾਂ ਬਹੁਤ ਹੋਰ ਸਕਦਾ ਵੀ ਵਿਰੋਧ ਬੰਦਾ ਮੇਰਾ ਕਰੇ ਵੀ ਇਹ ਪੇਪਰ ਏ ਦੇ ਵਿੱਚ ਹੈ, ਬਟ ਬੰਦਾ ਪੇਪਰ ਏ ਨੂੰ ਉਹਨਾਂ ਸੀਰੀਅਸ ਤਰੀਕੇ ਨਾਲ ਪੰਜਾਬ ਦਾ ਨਹੀਂ ਪੜੂਗਾ, ਉਹਨੂੰ ਪਤਾ ਮੇਰੇ ਦਾ ਮੈਰਿਟ ਬਣਨੀ ਨਹੀਂ ਵੀ ਮੈਂ ਜ਼ੋਰ ਪੇਪਰ 2 ਤੇ ਲਾਊਂਗਾ ਯਾਰ, ਕਮਾਲ ਕਰ ਜਿੱਥੇ ਕੰਪੀਟੀਸ਼ਨ, ਇਹ ਚੱਕਰ ਹੈ। ਇਹ ਦੋ ਗੱਲਾਂ ਵੀ ਉਹਦੇ ਵਿੱਚ ਤੁਸੀਂ ਹੋਰ ਦੇਖੋ ਜੀ, ਆਪਾਂ ਕਹਿੰਦੇ ਹਾਂ ਬਾਹਰ ਦਾ ਮੁੱਦਾ ਪੰਜਾਬ ਸਭ ਤੋਂ ਜ਼ਿਆਦਾ ਮੁੱਦਾ ਸੀ ਪਿਛਲੀਆਂ ਚੋਣਾਂ ਦੇ ਵਿੱਚ, ਆਪਾਂ ਹਾਂ ਵੀ ਆਪਾਂ ਨੌਜਵਾਨ ਬਾਹਰ ਟਪਾਉਣਾ ਨੀ ਵੀ ਉਹੀ ਸੰਗ ਆਉਂਦੀ ਆ ਕੱਲ੍ਹ ਵਾਲਾ ਸਿਲੇਬਸ ਦੇਖ ਕੇ, ਜਿਹੜਾ ਮੇਨ ਦਾ ਸਿਲੇਬਸ ਆ ਉਹਦੇ ਵਿੱਚ 20 ਨੰਬਰ ਦੀ ਅੰਗਰੇਜ਼ੀ ਕਰਤੀ, ਪਰ ਪੰਜਾਬ ਸਰਕਾਰ ਤਾਂ ਦਾਅਵਾ ਕਰਦੀ ਹੈ ਵੀ ਅਸੀਂ ਬਾਹਰਲੇ ਵੀ ਇੱਧਰ ਲੈ ਕੇ ਆਵਾਂਗੇ, ਦਾਅਵੇ ਦੂਵੇ ਕਿਹੜੇ, ਤੁਸੀਂ ਕਿਹੜੇ ਦਾਅਵੇ ਭਾਲਦੇ, ਉਹੀ ਗੱਲਾਂ ਮੈਂ ਕਹਿੰਦਾ ਚੱਲ ਕਾਹਨੂੰ ਬੋਲਣਾ, ਕੋਈ ਦਾਅਵੇ ਵਾਲੀ ਗੱਲ ਤਾਂ ਚੱਕਰ ਇਹੀ ਹੈ ਨਾ, ਕੱਲ੍ਹ ਦਾ ਮਨ ਤਾਂ ਆਪ ਹੀ ਬਹੁਤ ਦੁਖੀ ਹੋਇਆ ਹੈ, ਕੋਈ ਦਾਅਵੇ ਵਾਲੀ ਗੱਲ ਜਿਹੜੀ ਗੱਲ ਸਪਸ਼ਟ ਉਹ ਸਾਹਮਣੇ ਦਿਸੀ ਜਾਂਦੀ ਆਪਾਂ ਨੂੰ, ਅੰਗਰੇਜ਼ੀ ਨਾਲ ਕੋਈ ਇਤਰਾਜ਼ ਨਹੀਂ, ਕੋਈ ਐਂ ਨਹੀਂ ਵੀ ਆਪਾਂ ਪੜ੍ਹਨ ਨੂੰ ਭੱਜਦੇ ਹਾਂ ਵੀ ਪੰਜਾਬੀ ਨੂੰ ਪੜ੍ਹਨਾ ਨਹੀਂ ਆਉਂਦਾ, ਬਹੁਤ ਲੋਕ ਆਪਣੇ ਮਤਲਬ ਮੈਂ ਕਹਿੰਦਾ ਪੰਜਾਬ ਦੇ ਹੋਣਹਾਰ ਵਿਦਿਆਰਥੀ ਆ ਅੰਗਰੇਜ਼ੀ ਅੰਗਰੂਜੀ ਚੱਬ ਕੱਢ ਦੇਣਗੇ ਉਹ, ਪਰ ਦੁੱਖ ਤਾਂ ਇਸ ਗੱਲ ਦਾ ਵੀ ਤੁਸੀਂ 20 ਨੰਬਰ ਦੀ ਕਰਤੀ ਤੁਸੀਂ ਪੰਜਾਬੀ ਘੱਟ ਹੀ ਦਿੱਤੀ, ਤੇ ਅਗਲਾ ਪਿੰਡਾਂ ਦਾ ਪਿੰਡਾਂ ਵਾਲਾ ਬੱਚਾ ਤਾਂ ਇਹੀ ਕਹਿੰਦਾ ਨਾ ਵੀ ਤੁਸੀਂ ਅੰਗਰੇਜ਼ੀ ਰੱਖਦੇ, ਜਿਹਨੂੰ ਅੰਗਰੇਜ਼ੀ ਇੰਨੀ ਆਉਂਦੀ ਹੁੰਦੀ ਵੀ ਤੁਹਾਡੀ 10-20 ਹਜ਼ਾਰ ਦੀ ਨੌਕਰੀ ਅਸੀਂ ਇਹ ਕੀ ਕਰਾਉਣੀ ਹੈ, ਤੇ ਤੁਸੀਂ ਆਈਲੈਟਸ ਕਰਕੇ 6 ਮਿੰਟ ਲੱਗੇ ਬਾਹਰ ਟੱਪ ਜਾਈਏ, ਜਿਹਨੂੰ ਅੰਗਰੇਜ਼ੀ ਕੋਈ ਆਉਂਦੀ ਹੈ ਉਹ ਤੁਹਾਡਾ ਪੇਪਰ ਕਾਸ ਨੂੰ ਦੇਵੇ, ਉਸ ਦਾ ਬਾਹਰ ਜਾ ਵੜੇ। ਸੋ ਇਹ ਸਭ ਤੋਂ ਵੱਡਾ ਮੁੱਦਾ ਹੈ। ਸੋ ਆਪਾਂ ਤੁਹਾਡੇ ਜਰੀਏ ਸਾਰੇ ਨੌਜਵਾਨਾਂ ਨੂੰ, ਸਾਰੇ ਪੰਜਾਬ ਦੀਆਂ ਅਕੈਡਮੀਆਂ ਨੂੰ ਵੀ ਇਹੀ ਕਹਿੰਦੇ ਵੀ ਇੱਕਜੁੱਟ ਹੋ ਕੇ ਤੁਸੀਂ ਕੋਈ ਆਪਦੀ
ਜਦੋਂ ਇਹਨਾਂ ਨੇ ਕਿਹਾ ਇਹ ਕਹਿੰਦੇ ਸੀ ਗਰੁੱਪ ਸੀ ਦੀਆਂ ਪੋਸਟਾਂ ਦੇ ਵਿੱਚ ਪੰਜਾਬੀ ਲਾਜ਼ਮੀ ਕਰਾਂਗੇ। ਗਰੁੱਪ ਸੀ ਮਤਲਬ ਕਲਰਕ ਵਾਲੀਆਂ ਪੋਸਟਾਂ ਹੁੰਦੀਆਂ, ਮੈਨੂੰ ਹਾਸਾ ਤਾਂ ਉਦੋਂ ਹੀ ਬੜਾ ਆਇਆ ਵੀ ਜਿਹੜੇ ਗਰੁੱਪ ਏ ਤੇ ਗਰੁੱਪ ਬੀ ਵਾਲੀਆਂ ਉਹਨਾਂ ਵਾਸਤੇ ਪੰਜਾਬੀ ਲਾਜ਼ਮੀ ਨੇ ਪੰਜਾਬ 'ਚ ਹਜੇ ਵੀ। ਇਨਡਾਇਰੈਕਟਲੀ ਇਹ ਤਾਂ ਕਹਿਣ ਦਾ ਮਤਲਬ ਇਹ ਹੋ ਗਿਆ ਵੀ ਤੁਹਾਨੂੰ ਪੀਅਣ ਤੇ ਕਲਰਕ ਲਾਉਣਾ ਪੰਜਾਬੀਆਂ ਨੂੰ, ਵੀ ਅਫਸਰ ਵਾਲੀਆਂ ਪੋਸਟਾਂ ਤਾਂ ਚੰਗੇ ਬੰਦੇ ਨੂੰ ਬਾਹਰਲੇ ਸਟੇਟਾਂ ਨੂੰ ਮਿਲਣਗੇ। ਅੱਛਾ, ਉਹਦੇ 'ਚ ਪੰਜਾਬੀ, ਉਹ 'ਚ ਪੰਜਾਬੀ ਹਾਲੇ ਲਾਜ਼ਮੀ ਨਹੀਂ, ਪੇਪਰ ਏ ਸਿਰਫ ਗਰੁੱਪ ਸੀ ਦੀਆਂ ਪੋਸਟਾਂ ਵਾਸਤੇ ਆਇਆ। ਉਹ ਵੀ ਇਤਰਾਜ਼ ਨਹੀਂ, ਸਾਨੂੰ ਕੋਈ ਸਬਰ ਦਾ ਘੁੱਟ ਭਰ ਲਿਆ ਯਾਰ ਵੀ ਰੱਖ ਲਓ ਯਾਰ, ਕੋਈ ਸਿਸਟਮ ਹੀ ਨਹੀਂ। ਨਵੇਂ ਸਾਲ 'ਤੇ ਕਹਿੰਦੇ ਸੀ ਭਰਤੀਆਂ ਜਾਰੀ ਕਰਾਂਗੇ, ਚਲੋ ਨਵਾਂ ਸਾਲ ਡੀਕੀ ਗਏ, ਫਿਰ ਕਹਿੰਦੇ ਲੋਹੜੀ ਵੇਲੇ ਕਰਾਂਗੇ, ਉਹ ਪੰਜਾਬੀ ਵਾਲੀ ਗੱਲ, ਲੋਹੜਾ ਆ ਗਿਆ ਹਾਲੇ ਤੱਕ ਲੋਹੜੀ ਵੀ ਟੱਪ ਗਈ, ਕੁਛ ਹੋ ਹੀ ਨਹੀਂ ਰਿਹਾ, ਲੋਹੜੀ ਵੀ ਟੱਪ ਗਈ, ਨੋਟੀਫਿਕੇਸ਼ਨ ਨਹੀਂ ਆਇਆ। 2021 ਦਾ PSSSB ਦਾ ਜਿਹੜਾ ਕਲਰਕ ਦਾ ਪੇਪਰ ਆ, ਹਜੇ ਤੱਕ ਉਹਦੀ ਭਰਤੀ ਲੌਂਕੀ ਪਈ ਹੈ, ਉਹ ਬੰਦੇ ਪ੍ਰਾਈਵੇਟ ਜੋਬ ਕਰਨ ਨੂੰ ਤਿਆਰ ਹੈ, ਇਨਫੈਕਟ ਕਰੀ ਵੀ ਜਾਂਦੀ ਹੈ, ਰੋਜ਼ 4 ਬੰਦੇ ਮੇਰੇ ਘਰੇ ਮਿਲ ਕੇ ਜਾਂਦੇ ਹੈ ਵੀ ਸਾਤੋ ਕਲਰਕ ਦੀ ਜੋਬ ਸਾਨੂੰ ਤੁਸੀਂ ਦੇ ਦਿਓ, 8-10 ਹਜ਼ਾਰ ਤੇ ਤੁਸੀਂ ਰੱਖ ਲਓ, ਇਹ ਸਰਕਾਰ ਜਿੱਦੇ ਰੱਖੂਗੀ ਦੇਖੀ ਜਾਊਗੀ। ਦੂਜਾ ਮੁੱਦਾ ਆਪਣਾ ਇਹ ਹੈ ਵੀ ਤੁਸੀਂ ਘੱਟੋ ਘੱਟ ਸਾਰੀਆਂ ਭਰਤੀਆਂ ਟਾਈਮਲੀ ਸਿਰੇ ਟਾਈਮ ਸਿਰ ਸਿਰੇ ਚੜਾਓ, ਪ੍ਰੋਪਰ ਕੈਲੰਡਰ ਹੋਵੇ। ਬੈਂਕਿੰਗ ਦੇ ਪੇਪਰ ਇੰਨੇ ਕਾਮਯਾਬ ਕਿਉਂ ਆ ਪੰਜਾਬ 'ਚ ਜਾਂ ਆਪਣੇ ਹਿੰਦੁਸਤਾਨ 'ਚ, ਉਹ ਫੁੱਲ ਸਾਲ ਦਾ ਕੈਲੰਡਰ ਜਾਰੀ ਕਰ ਦਿੰਦੇ ਆ ਵੀ ਕਿੱਦੇ ਤੁਹਾਡਾ ਪ੍ਰੀ ਹੋਣਾ, ਕਿੱਦੇ ਤੁਹਾਡਾ ਮੇਨ ਹੋਣਾ, ਕਿੱਦੇ ਤੁਹਾਨੂੰ ਜੋਨੀ ਲੈਟਰ ਮਿਲੂਗਾ, ਕਿੱਦੇ ਤੁਹਾਡੀ ਤਨਖਾਹ ਹੋਣੀ ਸਟਾਰਟ ਹੋ ਜਾਊਗੀ, ਕਿੱਦੇ ਤੁਸੀਂ ਆਪਦੇ ਲੀੜੇ ਕੱਪੜੇ ਲੈਣਾ ਵਗ ਜਾਓ, ਕਿੱਦੇ ਤੁਸੀਂ ਆਪਦਾ ਮੋਟਰਸਾਈਕਲ ਕਢਾ ਲਓ। ਮੈਂ ਕਹਿੰਦਾ ਬੰਦੇ ਨੂੰ ਪੂਰੇ ਸੁਪਨੇ ਦਿਖਾ ਦਿੰਦੇ ਆ, ਇੱਥੇ 3-3 ਸਾਲ ਬੰਦਾ ਇੱਕ ਭਰਤੀ ਤੋਂ ਲੌਂਕੀ ਜਾਂਦਾ। ਤੁਹਾਨੂੰ ਕੀ ਲੱਗਦਾ, ਤੁਸੀਂ ਪਿਛਲੇ ਲੰਮੇ ਸਮੇਂ ਤੋਂ ਇਸ ਖੇਤਰ 'ਚ ਬੱਚਿਆਂ ਨੂੰ ਪੜ੍ਹਾ ਰਹੇ ਹੋ, ਅਕੈਡਮੀ ਖੋਲੀ ਵੀ ਆ, ਜਿਹੜਾ ਸਰਕਾਰੀ ਨੌਕਰੀ ਵਾਲਾ ਰੁਝਾਨ ਆ, ਹਾਲਾਂਕਿ ਤੁਹਾਡੇ ਕੋਲ ਸਟੂਡੈਂਟ ਬਹੁਤ ਆਪਣੇ ਬਠਿੰਡੇ ਦੇ ਵਿੱਚ ਹੀ, ਜ਼ਿਕਰ ਕਰ ਲਈਏ ਬਹੁਤ ਇੰਸਟੀਚਿਊਟ ਨੇ, ਹਾਂ ਤੇ ਪੰਜਾਬ ਦੇ ਵਿੱਚ ਤਾਂ ਕਿੰਨੇ ਹੋਣੇ ਆ, ਹਜ਼ਾਰਾਂ ਦੇ ਵਿੱਚ ਹੀ ਹੈ। ਇਹ ਕੀ ਸਿਸਟਮ ਲੱਗਦਾ ਜਿਹੜਾ ਸਰਕਾਰ ਦਾ ਪਾਲਿਸੀ ਮੇਕਿੰਗ ਵਾਲਾ ਸਿਸਟਮ ਆ, ਸਟੂਡੈਂਟ ਤਾਂ ਆਪਦਾ ਤਨ ਮਨ ਧਨ ਲਾ ਰਿਹਾ ਹੈਗਾ, ਲਾ ਰਿਹਾ ਉਹ ਨੌਕਰੀ ਲੈਣ ਲਈ, ਉਹ ਕਹਿੰਦਾ ਵੀ ਮੈਂ ਨਹੀਂ ਬਾਹਰ ਜਾਣਾ, ਨਹੀਂ ਬਾਹਰ ਜਾਣਾ, ਪਰ ਸਰਕਾਰ ਦੀ ਜਿਹੜੀ ਪਾਲਿਸੀ ਮੇਕਿੰਗ ਤੁਹਾਨੂੰ ਕਿੱਥੇ ਗੜਬੜ ਲੱਗਦੀ ਹੈ, ਜਿਹੜੇ ਬਣਾ ਰਹੇ ਆ ਉੱਥੇ ਕੋਈ ਢਿੱਲ ਆ ਕਿ ਕਿਵੇਂ ਆ? ਇਹੀ ਸਾਨੂੰ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਸੀ ਵੀ ਇਹਨਾਂ ਦੀ ਪਗਲੇ ਤੁਗਲਕ ਵਾਲੀ ਗੱਲ ਹੋ ਗਈ, ਇਹ ਇਕੱਲੇ ਫੈਂਟਰ ਛੱਡੀ ਜਾਂਦੇ ਆ ਵੀ ਆਹ ਕਰ ਦਾਂਗੇ ਉਹ ਕਰ ਦਾਂਗੇ ਵੀ ਪੰਜਾਬੀ ਨੂੰ ਆਪਾਂ ਮਤਲਬ, ਕਿਉਂਕਿ ਜਿੰਨਾ ਚਿਰ ਭਾਸ਼ਾ ਕਾਮਯਾਬੀ ਵਾਲੀ ਨਹੀਂ ਬਣਦੀ, ਮੈਂ ਕਹਿੰਦਾ ਭਾਸ਼ਾ ਆਪਾਂ ਨਹੀਂ ਬਚਾ ਸਕਦੇ ਯਾਰ, ਇਦੋਂ ਮੈਂ ਵੱਡਾ ਹੁਣ ਸ਼ਬਦ ਕੀ ਬੋਲਣਾ, ਭਾਸ਼ਾ ਖਤਮ ਹੈ, ਅਗਲੀ ਜਨਰੇਸ਼ਨ ਪੰਜਾਬੀ ਜਮਾ ਨਹੀਂ ਸਿੱਖਦੀ, ਮਤਲਬ ਲਿਖਾ ਕੇ ਲੈ ਲਓ, ਉਹਨੂੰ ਦਿਸੀ ਜਾਂਦਾ ਗਾਹਾਂ ਪੰਜਾਬੀ ਨੂੰ ਪੁੱਛੂ ਕੌਣ? ਗੱਲ ਤਾਂ ਇਹ ਹੈ ਨਾ ਵੀ ਕਾਮਯਾਬੀ ਵਾਲੀ ਭਾਸ਼ਾ ਬਣਾਓ, ਪੰਜਾਬੀ ਵਿੱਚ ਐਡ ਕਰੋ, ਤੇ ਸਰਕਾਰ ਨੇ ਕਿਹਾ ਆਪਾਂ ਕਰਾਂਗੇ, ਤਾਂ ਹੀ ਇਹਨਾਂ ਨੇ ਪੇਪਰ ਏ ਲੈ ਕੇ ਆਉਂਦਾ, ਬਟ ਇਹਨਾਂ ਤੋਂ ਪਾਲਿਸੀ ਇੰਪਲੀਮੈਂਟ ਸਹੀ ਤਰੀਕੇ ਨਾਲ ਨਹੀਂ ਹੋਈ। ਆਪਾਂ ਇਹ ਕਹਿੰਦੇ ਹਾਂ ਵੀ ਇੱਕ ਵਾਰੀ ਇਹਨੂੰ ਰਿਵਾਈਜ਼ ਹੋਰ ਕਰੋ ਸਿਲੇਬਸ ਨੂੰ, ਇਹ ਆਲਰੇਡੀ ਸਿਲੇਬਸ ਰਿਵਾਈਜ਼ਡ ਹੈ, ਪਹਿਲਾਂ ਇਹ ਨਹੀਂ ਸੀਗਾ, ਝਟਕਾ ਪਹਿਲੀ ਵਾਰ ਦਿੱਤਾ, ਹੁਣ ਆਪਾਂ ਨੂੰ ਇਹਦੀ ਰਿਵੀਜ਼ਨ ਫੇਅਰ ਕਰਨ ਦੀ ਲੋੜ ਹੈ, ਤੇ ਕਰ ਵੀ ਸਕਦੇ ਹੈ, ਕੋਈ ਵੱਡੀ ਗੱਲ ਨਹੀਂ ਹੈਗੀ। ਵੀ ਇਹ ਆਪਣੇ ਦੋ ਹੈ ਵੀ ਇੱਕ ਤਾਂ ਪੰਜਾਬੀ ਦੀ ਪੰਜਾਬ GK ਦੀ ਪ੍ਰੋਪਰ ਡਿਮਾਰਕੇਸ਼ਨ ਕਰੋ ਵੀ ਭਾਈ ਅਸੀਂ ਪੰਜਾਬ GK ਨੂੰ ਅਲੱਗ ਪਾਵਾਂਗੇ। ਇਹਨਾਂ ਨੇ ਕੀ ਕੀਤਾ, ਇੱਕ ਡੱਬੇ 'ਚ ਲਿਖਤਾ 35 ਨੰਬਰ ਦੀ GK ਆਉਣੀ ਹੈ, ਉਹ 'ਚ ਸਾਰੇ ਕੋਲਮ ਲਿਖਤਾ ਪੋਲਿਟੀ ਹਿਸਟਰੀ ਇਕੋਨਮੀ ਪੰਜਾਬ GK, ਉਹ 'ਚ ਪੰਜਾਬ GK ਲਿਖਿਆ, ਉਸ 'ਚ ਤਾਂ ਆਪਣਾ ਕੋਈ ਇਤਰਾਜ਼ ਨਹੀਂ, ਬਟ ਉਹ ਮੈਨੂੰ ਪਤਾ ਉਹ ਲਿਖ ਹੀ ਰਹਿ ਜੂਗਾ। ਅਸੀਂ ਇਸ ਖਿੱਤੇ 'ਚ ਨੌਵਾਂ ਸਾਲ ਚੱਲ ਪਿਆ ਮੈਨੂੰ, ਕਿਉਂਕਿ ਇਹ ਏਜੰਸੀਆਂ ਪੇਪਰ ਲੈਂਦੀਆਂ ਪੰਜਾਬ ਵਾਲੇ ਬਾਹਰਲੇ, ਇਹ ਮੁੱਦਾ ਬਣਨਾ ਹਜੇ ਆਪਾਂ ਆਪਣੀ ਜਦੋਂ ਇਹ ਪਾਰਟੀ ਵਿਰੋਧੀ ਧਿਰ ਦੇ ਵਿੱਚ ਸੀਗੀ, ਇਹਨਾਂ ਦੇ ਭਾਸ਼ਣ ਚੱਕ ਕੇ ਦੇਖੀਏ ਤਾਂ ਇਹਨਾਂ ਨੇ ਕਿਹਾ, ਇਹ ਕਹਿੰਦਾ ਕੀ ਗੱਲ ਪੰਜਾਬ 'ਚ ਏਜੰਸੀਆਂ ਦੀ ਘਾਟ, ਵੀ ਪੰਜਾਬ ਦੀਆਂ ਏਜੰਸੀਆਂ ਪੇਪਰ ਪਾਉਣ, ਉਹਨੂੰ ਪੰਜਾਬੀ ਸੱਭਿਆਚਾਰ ਬਾਰੇ ਪਤਾ, ਉਹਨੂੰ ਪੰਜਾਬੀ ਕਲਚਰ ਬਾਰੇ ਪਤਾ, ਉਹਨੂੰ ਪੰਜਾਬ ਦੇ ਪੇਪਰ ਦੇ ਸਿਲੇਬਸ ਬਾਰੇ ਪ੍ਰੋਪਰ ਪਤਾ, ਉਹਨਾਂ ਦਾ ਐਂ ਨਹੀਂ ਪਤਾ ਵੀ ਸਾਰੇ ਚੱਕ ਕੇ ਕਰੰਟ ਅਫੇਅਰ ਹੀ ਪਾ ਦੇਣ। ਇਹ ਹੋਇਆ ਪਿਛਲੇ ਸਾਲ ਆਪਣੇ ਨਾਲ, ਹੋ ਗਿਆ ਪੰਜਾਬ 'ਚ, ਬੱਚਾ ਪੜ੍ਹਦਾ ਰਹਿ ਗਿਆ, PSPCL ਦਾ ਪੇਪਰ ਸੀ, ਮਤਲਬ ਬੰਦੇ ਨੇ ਕਿਹਾ ਸਬਜੈਕਟ ਪੜ੍ਹੇ, ਲੋਕਾਂ ਨੇ ਸੰਵਿਧਾਨ ਰੱਟ ਲਿਆ। ਮੈਂ ਕਹਿੰਦਾ ਇੰਨਾ ਸੰਵਿਧਾਨ ਆਪਣੇ ਲੀਡਰਾਂ ਨੂੰ ਨਹੀਂ ਆਉਂਦਾ ਹੋਣਾ, ਆ ਪਿਛਲੇ ਇੱਕ ਦਿਨ 'ਚ ਮੈਂ ਦੇਖ ਲਿਆ ਕਿਸੇ ਨੂੰ ਕੋਈ ਅਕਲ ਹੈ ਨਹੀਂ। ਮੈਂ ਕੱਲ੍ਹ ਦਾ ਬਥੇਰੇ ਬੰਦਿਆਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਇੱਕ ਬੰਦੇ ਕੋਲ ਗਿਆ, ਕੋਈ ਸਿਸਟਮ ਐਜੂਕੇਸ਼ਨ ਸਿਸਟਮ ਹੈ ਹੀ ਨਹੀਂ ਕਿਸੇ ਕੋਲ, ਪਤਾ ਹੀ ਨਹੀਂ ਢਾਂਚਾ ਹੈ ਕੀ, ਸਾਰਾ ਕੰਮ ਮਤਲਬ ਰੱਬ ਸਾਰੇ ਚੱਲੀ ਜਾਂਦਾ, ਬਸ ਮੁੱਕਦੀ ਗੱਲ ਤੁਸੀਂ ਇਹ ਨਿਬੇੜੋ ਵੀ ਏਜੰਸੀ ਆਪਣੇ ਪੇਪਰ ਪਾਵੇ ਪੰਜਾਬ ਵਾਲੀ ਜੀ। ਬਸ ਆਹ 2-3 ਮੁੱਦੇ ਆਪਣੇ ਵੀ ਏਜੰਸੀ ਪੰਜਾਬ ਦੇ ਕਿਉਂ ਪਾਵੇ, ਕਿਉਂਕਿ ਉਹਨੂੰ ਪੰਜਾਬ ਦੇ ਸਿਲੇਬਸ ਬਾਰੇ ਪ੍ਰੋਪਰ ਪਤਾ ਹੈ, ਬਸ ਆਹ ਚੱਕਰ ਹੈ। PSPCL ਦਾ ਹੀ ਗੱਲ ਹੋਈ ਸੀ, ਉਹਨਾਂ ਨੇ 20 ਕੁਸ਼ਚਨ ਪਾਉਣੇ ਸੀ GK ਦੇ, 18-18, 19-19 ਕਿੱਲੇ ਕਰੰਟ ਅਫੇਅਰ ਦੇ ਪਾਤੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਕਿਉਂਕਿ ਐਜ਼ ਅ ਸਟੂਡੈਂਟ ਤੁਹਾਨੂੰ ਮਤਲਬ ਇੱਕ ਨੈਰੋ ਸੋਚ ਵੀ ਹੈ ਵੀ ਬੱਚਾ ਐਂ ਭਾਲਦਾ ਪੇਪਰ 'ਚ ਕੀ ਆਵੇ, ਇਹ ਤਾਂ ਵੈਸੇ ਪੇਪਰਾਂ ਦੀ ਮਰਜ਼ੀ ਹੈ, ਉਸ ਚੀਜ਼ 'ਤੇ ਆਪਣੇ ਇਤਰਾਜ਼ ਨਹੀਂ ਹੋਣਾ ਚਾਹੀਦਾ। ਵੈਸੇ ਐਜ਼ ਅ ਟੀਚਰ ਐਜ਼ ਅ ਸਟੂਡੈਂਟ ਵੀ ਇਹ ਤਾਂ ਉਹ ਗੱਲ ਹੋ ਗਈ, ਫਿਰ ਜਿਹੜਾ ਸਬਜੈਕਟ ਮੈਨੂੰ ਪਸੰਦ ਆ ਉਹ ਜ਼ਿਆਦਾ ਪੁੱਛ ਲਓ, ਇਹ ਚੀਜ਼ 'ਤੇ ਇਤਰਾਜ਼ ਨਹੀਂ, ਬਟ ਐਟਲੀਸਟ ਪੰਜਾਬ ਦੇ ਪੇਪਰ 'ਚ ਇੰਨਾ ਤਾਂ ਸ਼ੋਰਟ ਹੀ ਦਿਓ ਯਾਰ
ਪਹਿਲੀ ਗੱਲ ਤਾਂ ਭਾਸ਼ਾ ਸਿੱਖੀ ਹੋਈ ਨਹੀਂ ਜਾਂਦੀ। ਹੁਣ ਆਪਾਂ ਕਹਿ ਦਿੰਦੇ ਹਾਂ ਵੀ ਬਾਹਰਲਾ ਬੰਦਾ ਨਹੀਂ ਕਰ ਸਕਦਾ, ਜੋ ਨਹੀਂ ਕਰ ਸਕਦਾ, ਹਿੰਦੀ ਆ, ਇਹ ਭਾਸ਼ਾ ਹੀ ਆ, ਪੰਜਾਬੀ ਆ, ਅੰਗਰੇਜ਼ੀ ਆ, ਫ੍ਰੈਂਚ ਹੈ, ਭਾਸ਼ਾ ਕਦੇ ਵੀ ਸਿੱਖੀ ਨਹੀਂ ਜਾਂਦੀ, ਭਾਸ਼ਾ ਹਮੇਸ਼ਾ ਆਉਂਦੀ ਹੁੰਦੀ ਹੈ। ਹੁਣ ਆਪਾਂ ਨੂੰ ਪੰਜਾਬੀ ਆਉਂਦੀ ਹੈ, ਆਪਾਂ ਸਿੱਖੀ ਥੋੜ੍ਹੀ ਹੈ, 32 ਸਾਲਾਂ ਦੀ ਉਮਰ ਹੋ ਗਈ, ਹੁਣ ਤੱਕ ਪੰਜਾਬੀ ਸਿੱਖੀ ਜਾਂਦੇ ਹਾਂ, ਹਜੇ ਵੀ ਆਪਾਂ ਕਿਤੇ ਭਾਸ਼ਾ ਦਾ ਅੰਤ ਹੋਇਆ ਅੱਜ ਤੱਕ ਵੀ ਭਾਸ਼ਾ ਆਪਾਂ ਸਿੱਖ ਲਾਂਗੇ। ਇਹ ਪ੍ਰੋਸੈਸ ਜੇ ਜਾਰੀ ਰੱਖਣਾ ਚਾਹੁੰਦੇ ਹੈ, ਇਹਨਾਂ ਨੂੰ ਸਿਲੇਬਸ ਦੇ ਵਿੱਚ ਬਹੁਤ ਵੱਡੇ ਬਦਲਾਅ ਕਰਨੇ ਚਾਹੀਦੇ ਹੈ। ਪਰ ਜੇ ਇੱਥੇ ਦੂਜੇ ਪਾਸੇ ਰੁਪਿੰਦਰ ਗੱਲ ਕਰਦੇ ਆ ਵੀ ਜਿਹੜੀਆਂ ਵਿਰੋਧੀ ਧਿਰਾਂ ਜਿਨ੍ਹਾਂ ਨੇ ਪਹਿਲਾਂ ਰਾਜ ਕਰਿਆ ਗਿਆ, ਪਹਿਲਾਂ ਰਾਜ ਕਰਿਆ, ਉਹਨਾਂ ਨੇ ਵੀ ਕੋਈ ਉਹਨਾਂ ਵੇਲੇ ਤਾਂ ਕੁਛ ਵੀ ਨਹੀਂ ਸੀ, ਨਹੀਂ ਉਹਨਾਂ ਨੇ ਆਵਾਜ਼ ਬੂਝ ਹੁਣ ਚੱਕੀ ਹੈ ਕਿ ਕੁਛ ਪਤਾ ਹੀ ਨਹੀਂ, ਟਵਿੱਟਰੋਂ ਟਵਿੱਟਰੀ ਹੋ ਰਹੇ ਆ ਜੀ। ਬਸ ਉਹ ਚੱਕ ਕੇ ਜਿਹੜਾ ਕੋਈ ਅਕਾਲੀ ਹੈਗਾ ਉਹ ਅਕਾਲੀਆਂ ਟਵੀਟ ਦਿਖਾਉਣ ਲੱਗ ਜਾਂਦਾ। ਇੱਥੇ ਆਪਣਾ ਮੁਲਕ ਤਾਂ ਪਾਰਟੀਬਾਜ਼ੀ ਨਹੀਂ ਮਾਰ ਲਿਆ, ਤੁਸੀਂ ਤਾਂ ਚਲੋ ਇਸ ਲੈਵਲ ਦੀਆਂ ਇੰਟਰਵਿਊਆਂ ਕਰਦੇ ਰਹਿੰਦੇ ਹੋ, ਜਦ ਤੱਕ ਮੇਰਾ ਆਈਡੀ ਥੋੜ੍ਹੀ ਐਜੂਕੇਸ਼ਨ ਸਿਸਟਮ ਦੇ ਹਿਸਾਬ ਨਾਲ ਮੇਰੇ ਸਾਹਮਣੇ ਪਹਿਲੀ ਇੰਟਰਵਿਊ ਹੋਊਗੀ, ਤੁਹਾਨੂੰ ਤਾਂ ਲੀਡਰਾਂ ਦਾ ਪੂਰਾ ਚੰਗੀ ਤਰ੍ਹਾਂ ਪਤਾ, ਮੇਰੇ ਸਾਹਮਣੇ ਮੈਨੂੰ ਦੱਸਣ ਦੀ ਲੋੜ ਹੈ ਹੀ ਨਹੀਂ। ਇਹ ਤਾਂ ਪਿੰਡ ਲੈਵਲ 'ਤੇ ਐਡੀ ਰਾਜਨੀਤੀ ਗੰਦੀ ਹੋਈ ਪਈ, ਗਲੀ ਨਹੀਂ ਪੱਕੀ ਹੁੰਦੀ ਉਹਨਾਂ ਚਿਰ, ਕਿਉਂ ਅਗਾਂਹ ਅਕਾਲੀ ਰਹਿੰਦੇ ਆ, ਅਗਾਂਹ ਕਾਂਗਰਸੀ ਰਹਿੰਦੇ ਆ, ਨਾਲੀਆਂ ਛੱਡੀਆਂ ਪਈਆਂ ਵੀ ਰਾਜਨੀਤੀ 'ਤੇ ਐਡੀ ਗੰਦੀ ਆ, ਲੀਡਰਾਂ ਤਾਂ ਕਹਿਣੀ ਕੀ ਹੈ। ਪਿਛਲੀ ਸਰਕਾਰ ਤਾਂ ਜੇ ਬਹੁਤ ਜ਼ਿਆਦਾ ਉਹਨਾਂ ਨੇ ਤਾਂ ਸਿਸਟਮ ਹਲਾਇਆ ਸੀ, ਤਾਂ ਹੀ ਉਹ ਖੂੰਜੇ ਲੱਗੇ ਅਤੇ ਇਹਨਾਂ ਨੌਜਵਾਨਾਂ ਨੇ ਲਾਏ ਆ, ਅਤੇ ਨੌਜਵਾਨਾਂ ਨੇ ਜਿਤਾਇਆ, ਫਿਰ ਇਹਨਾਂ ਨੇ ਭਰੋਸਾ ਦਿੱਤਾ ਸੀਗਾ ਵੀ ਆਪਾਂ ਰੁਜ਼ਗਾਰ ਪੰਜਾਬੀਆਂ ਨੂੰ ਦੇਵਾਂਗੇ, ਪੰਜਾਬ ਦੇ ਲੋਕ ਬਾਹਰ ਆਪਾਂ ਨਹੀਂ ਜਾਣਦੇ ਨੇ, ਵੀ ਆਧਾਰ ਤੁਹਾਨੂੰ ਚੁਣਾਂਗੇ, ਕਿਉਂਕਿ ਪਿਛਲੇ ਆਹ ਪੀਐਸਪੀ ਦਾ ਰਿਜ਼ਲਟ ਆਇਆ ਉਹ 70-80% ਫਿਰ ਬਾਹਰ ਨਹੀਂ ਲੱਗ ਗਏ। ਹਾਂ, ਉਹ ਉਸ ਨੂੰ ਲੈ ਕੇ ਵੀ ਜਿਹੜਾ ਉਹ ਮੁੱਦਾ, ਜਿਵੇਂ ਆਪਾਂ ਦੇਖਦੇ ਵੀ ਰਾਜਸਥਾਨ ਦੀਆਂ ਬਹੁਤ ਸਾਰੀਆਂ ਭਰਤੀਆਂ ਹੋਈਆਂ ਹਰਿਆਣੇ ਦੀਆਂ, ਉਹ ਕਿਵੇਂ ਆ? ਨਹੀਂ, ਉਹ ਆਪਦੇ ਬਿਹਾਵ 'ਤੇ ਰੱਖਦੇ ਆ, ਉਹ ਰਾਜਸਥਾਨ ਜੀ ਕੇ ਰੱਖਦੇ ਆ, ਉਹ ਹਰਿਆਣਾ ਜੀ ਕੇ ਰੱਖਦੇ ਆ, ਉਹ ਭਾਸ਼ਾ ਚੱਕਰ 'ਚ ਪੈਂਦੇ ਨਹੀਂ। ਭਾਸ਼ਾ ਦੇ ਚੱਕਰ 'ਚ ਤਾਂ ਆਪਣਾ ਵੱਡਾ ਬੋਰਡ ਨਹੀਂ ਪੈਂਦਾ, ਇਹ ਇਦੋਂ ਵੱਡਾ ਬੋਰਡ ਬਣ ਰਿਹਾ, ਪੀਟਰ ਪਲੱਸ ਵੀ PPSC ਬੋਰਡ ਆਪਣਾ, ਪੰਜਾਬ ਪਬਲਿਕ ਸਰਵਿਸ ਕਮਿਸ਼ਨ, ਜਿਵੇਂ ਕੇਂਦਰ ਦੇ ਵਿੱਚ ਆਪਣਾ UPSC ਹੁੰਦਾ, ਯੂਨੀਅਨ ਪਬਲਿਕ ਸਰਵਿਸ ਕਮਿਸ਼ਨ, ਉਵੇਂ ਆਪਣੇ ਸਟੇਟਾਂ ਦੇ ਵਿੱਚ ਹੁੰਦਾ, ਹਰ ਇੱਕ ਸਟੇਟ ਦਾ ਆਪੋ ਆਪਣਾ ਹੁੰਦਾ। PPSC ਦਾ ਪੇਪਰ ਹੁੰਦਾ ਜਦੋਂ ਵੀ, ਉਹ ਵੀ ਪੰਜਾਬੀ ਅਤੇ ਅੰਗਰੇਜ਼ੀ ਚੱਕਰ 'ਚ ਪੈਂਦੇ ਨਹੀਂ ਵੀ ਕਿਉਂ ਲੜਾਉਣੇ ਆ, ਉਹ ਨਾ ਅੰਗਰੇਜ਼ੀ ਪੁੱਛਦੇ ਆ ਅਤੇ ਨਾ ਪੰਜਾਬੀ ਪੁੱਛਦੇ ਆ, ਗੱਲ ਸਰ ਗਈ, ਜਾਂ ਇਹ ਵੀ ਐਂ ਕਰਦੇ, ਦੁੱਖ ਜਮੀ ਨਾ ਹੁੰਦਾ 20 ਨੰਬਰ ਇਕੱਲੀ ਅੰਗਰੇਜ਼ੀ ਦੀ ਪਾਤੇ, ਮੈਂ ਗੱਲ ਫੇਰ ਰੱਖੀ ਇੰਨੇ ਅੰਗਰੇਜ਼ੀ ਤੋਂ ਨਹੀਂ ਭੱਜਦੇ, ਬੇਸ਼ੱਕ ਦੀ 50 ਦੀ ਕਰ ਦਿਓ, ਪਰ ਨਾਲ ਪੰਜਾਬੀ ਤਾਂ ਪਾਓ ਯਾਰ, ਤਾਂ ਪੰਜਾਬੀ ਕਿੱਧਰ ਜਾਊ? ਹਾਂ, ਜਿੱਥੇ ਇੱਕ ਪਾਸੇ ਸਰਕਾਰ ਨੇ ਇੱਕ ਦਿੱਤਾ ਵੀ ਹੈ ਨਾ ਸਟੇਜਾਂ ਦੇ ਉੱਤੇ ਖੜ ਕੇ ਕਿਹਾ ਵੀ, ਅਤੇ ਹੁਣ ਵੀ ਕਹਿ ਰਹੇ ਸੀ ਅਸੀਂ ਆਪਦੀ ਭਾਸ਼ਾ ਨੂੰ ਪਹਿਲ ਦੇਵਾਂਗੇ। ਹਾਂ, ਭਾਸ਼ਾ ਨੂੰ ਪਹਿਲ ਦੇਵਾਂਗੇ, ਭਾਸ਼ਾ ਬਚੂ ਫਿਰ, ਜੇ ਭਾਸ਼ਾ ਨੂੰ ਰੁਜ਼ਗਾਰ 'ਚ ਲੈ ਕੇ ਆਵਾਂਗੇ ਦੀ ਭਾਸ਼ਾ ਨਹੀਂ ਬਚਦੀ, ਬੇਸ਼ੱਕ ਦੀ ਮੇਰਾ ਕਿੰਨਾ ਮਰਜ਼ੀ ਇਸ ਗੱਲ ਦਾ ਇਤਰਾਜ਼ ਹੋਵੇ, ਭਾਸ਼ਾ ਖਤਮ ਹੋ ਜੂ ਜੇ ਆਪਾਂ ਇਹਨੂੰ ਰੁਜ਼ਗਾਰ 'ਚ ਜਾਂ ਇਹਨੂੰ ਕਾਮਯਾਬੀ ਦੇ ਨਾ ਬਣਾਇਆ। ਇਸ ਮੁੱਦੇ ਨੂੰ ਲੈ ਕੇ ਤੁਸੀਂ ਸਰਕਾਰ ਤੱਕ ਜਾਂ ਜੋ ਵੀ ਤੁਹਾਡੀਆਂ ਕੋਈ ਜਥੇਬੰਦੀ ਵਗੈਰਾ ਹੈਗੀ, ਤੁਸੀਂ ਪਹੁੰਚ ਕੀਤੀ ਕਿ ਨਹੀਂ? ਦੇਖੋ, ਮੈਂ ਇੱਥੇ ਕੱਲ੍ਹ ਤੁਹਾਨੂੰ ਇਹੀ ਦੱਸਿਆ, ਕੱਲ੍ਹ ਮੈਂ ਤਾਂ ਕਮਾਲ ਮੰਨ ਗਿਆ, ਜਿਹੜੇ ਆਪਣੇ ਮੋਹਤਵਰ ਬੰਦੇ ਆ, ਲੋਕਲ ਆਫੀਸ਼ਲਸ ਆ, ਮੈਂ ਸ਼ਾਮ ਕੱਲ੍ਹ ਆਪਣੇ ਚੈਨਲ 'ਤੇ ਵੀ ਇਹ ਚੀਜ਼ ਬੋਲ ਕੇ ਹਟਿਆ, ਕਿਸੇ ਨੂੰ ਕੁਛ ਪਤਾ ਹੀ ਨਹੀਂ, ਸਮਝਾਉਣੀ ਔਖਾ ਹੋਇਆ ਪਿਆ ਪੈਟਰਨ ਦਾ, ਵੀ ਪੇਪਰ ਏ 'ਚ ਕੀ ਆ, ਪੇਪਰ 'ਚ ਬੀ ਕੀ ਆ, ਲੀਡਰਾਂ ਨੂੰ ਬੜ ਤੱਕ ਨਹੀਂ ਪਤਾ, ਮੈਨੂੰ ਆ ਲੱਗਦਾ 92 ਦੇ 92 MLA ਨੂੰ ਕਿਹੜਾ ਪਤਾ ਹੋ, ਮੈਨੂੰ ਤਾਂ ਇਹ ਵੀ ਲੱਗਦਾ। ਤਾਂ ਹੀ ਤਾਂ ਹਾਰ ਕੇ ਫਿਰ ਸੋਚਿਆ ਵੀ ਯਾਰ ਆਪਾਂ ਹੁਣ ਵੀ ਮੀਡੀਆ ਚੈਨਲਸ ਦੇ ਰਾਹੀਂ ਵੀ ਸਿੱਧਾ ਗੱਲ ਸਰਕਾਰ ਤੱਕ ਪਹੁੰਚਾਈਏ, ਕਿਉਂਕਿ ਆਪਾਂ ਜਿਹੜੇ ਇਹਨਾਂ ਦੇ ਮਤਲਬ ਜਿਹੜੇ OSD ਸਾਹਿਬ ਆ, ਉਹਨਾਂ ਦਾ ਮਤਲਬ ਮੀਟਿੰਗਾਂ 'ਚ ਸਮਾਂ ਲੈ ਰਹੇ ਆ, ਬਹੁਤ ਮਹਾਨ, ਮੈਂ ਕਹਿੰਦਾ ਮੇਰੇ ਤਾਂ ਉਮਰ ਹਜੇ ਕੁਛ ਵੀ ਨਹੀਂ, ਮੈਂ ਇੱਥੋਂ ਵੱਡੇ ਵੱਡੇ ਸੀਨੀਅਰ ਬੰਦੇ ਹੈਗੇ ਆ, ਅੱਜ ਉਹਨਾਂ ਦੀਆਂ ਮੀਟਿੰਗਾਂ ਆਪਾਂ ਆਪਣੇ ਸ਼ਹਿਰਾਂ 'ਚ ਪੱਕਾ ਚੱਲੀ ਜਾਂਦੀਆਂ ਹੋਣਗੀਆਂ, ਹਰ ਇੱਕ ਬੰਦਾ ਆਪਣੇ ਪੱਧਰ 'ਤੇ ਕੋਸ਼ਿਸ਼ ਕਰੀ ਜਾਂਦਾ ਬਹੁਤ ਥਾਂ 'ਤੇ, ਜਿਵੇਂ ਆਪਣੇ ਚੰਡੀਗੜ੍ਹ ਦੇ ਅਕੈਡਮੀਆਂ ਬਹੁਤ ਹੈਗੀਆਂ, ਪਟਿਆਲੇ ਦੀਆਂ ਬਹੁਤ ਹੈਗੀਆਂ, ਆਈ ਆਪਣੇ ਧੂਰੀ ਹੋ ਗਿਆ, ਸੰਗਰੂਰ ਹੋ ਗਿਆ, ਜਿਹੜਾ ਮਾਣ ਦਾ ਹਲਕ ਹੈ, ਉਹ ਦਫ਼ਤਰ ਦੇ ਮੂਹਰੇ ਕੱਲ੍ਹ ਦੇ ਬੈਠੇ ਵੀਡੀਓਆਂ ਪਾਈ ਜਾਂਦੇ ਆ, ਵੀ ਹਰ ਇੱਕ ਬੰਦਾ ਆਪਦੇ ਪੱਧਰ 'ਤੇ ਪੂਰੀ ਕੋਸ਼ਿਸ਼ ਕਰ ਰਿਹਾ ਜੀ, ਅਤੇ ਇਹ ਇਹਦੇ ਵਿੱਚੋਂ ਵੀ ਮੇਰੇ ਹਿਸਾਬ ਨਾਲ ਹੁਣ ਵੀ ਇੱਕ ਅੱਧੀ ਕਮੇਟੀ ਬਣੂਗੀ, ਕੋਈ ਬੰਦਾ ਮੂਹਰੇ ਲੱਗੇ, ਅਤੇ ਜਿਹੜਾ ਬੰਦਾ ਸਿਆਣਾ ਮੂਹਰੇ ਲੱਗੇ, ਜਿਹਨੂੰ ਸਾਰੀ ਨੌਲੇਜ ਵੀ ਹੋਵੇ, ਲੀਗਲ ਪੱਖੋਂ ਵੀ ਬੰਦੇ ਦੀ ਨੌਲੇਜ ਹੋਵੇ, ਬਾਹਰ ਅੰਦਰ ਜਾਣ ਵਾਲਾ ਹੋਵੇ, ਵੀ ਇਹ ਕਮੇਟੀ ਬਣਾਉਣ ਦੀ ਲੋੜ ਆਪਾਂ ਨੂੰ ਹੈਗੀ ਹੈ, ਤਾਂ ਜੋ ਹਰ ਵਾਰ ਆਪਾਂ ਨੂੰ ਇਹ ਹੰਗਾਮਾ ਇਕੱਲਾ ਨਹੀਂ ਵੀ ਆਪਾਂ ਆਪਣੇ ਅੱਡ ਚੈਨਲਾਂ 'ਤੇ ਬਹਿ ਕੇ ਵੀਡੀਓ ਪਾ ਦਈਏ ਆਪਾਂ, ਵੀ ਆਹ ਦੇਖੋ ਜੀ ਮੈਂ ਤਾਂ ਪੰਜਾਬੀ ਨੂੰ ਲੈ ਕੇ ਬੋਲ ਪਿਆ ਸੀ, ਵੀ ਮੈਨੂੰ ਕੋਈ ਕੱਲ੍ਹ ਮੈਨੂੰ ਨਾ ਕਹੇ। ਹੁਣ ਇਸ ਸਮੇਂ ਮੁੱਦਾ ਇੰਨਾ ਕੀ ਆ ਵੀ ਮਤਲਬ ਮਜਬੂਰੀ ਜੀ ਬਣ ਗਿਆ ਵੀਡੀਓ ਬਣਾ ਕੇ ਪਾਉਣ ਦਾ ਆਪਾਂ ਨੂੰ, ਵੀ ਅਗਲਾ ਕੱਲ੍ਹ ਨੂੰ ਐਂ ਨਾ ਕਹੇ ਵੀ ਉਦੋਂ ਕਿੱਥੇ ਗਿਆ ਸੀ ਤੂੰ, ਵੀ ਸਾਡਾ ਮੂੰਹ ਮੱਥਾ ਰਹੇ ਜੀ। ਹਾਂ, ਹੁਣ ਇਹ ਇਹ ਇਸ ਪੱਧਰ ਤੱਕ ਹਜੇ ਇੰਨੀ ਕੰਮ ਚੱਲੀ ਜਾਂਦਾ, ਤੇ ਇਹ ਮੈਂ ਕਹਿੰਦਾ 8-10 ਬੰਦੇ ਵਧੀਆ ਲੀਡਰ ਆਪਣੇ ਲੀਡਰ ਰੱਖੇ ਨੇ, ਵਧੀਆ ਟੀਚਰ ਇਕੱਠੇ ਹੋਣ ਜਿਹੜੇ ਇਹਨਾਂ ਨਾਲ ਮੁਕਾਬਲਾ ਕਰ ਸਕਣ। ਪਰ ਤੁਹਾਨੂੰ ਕੀ ਲੱਗਦਾ ਜਿਹੜਾ ਆਉਣ ਵਾਲਾ ਕੋਈ ਵੀ ਪੇਪਰ ਹੋਊਗਾ ਜਿੱਥੇ ਜੇ ਪੇਪਰ ਹੋਣਾ ਤੇ ਉਹਦੇ ਕਿੰਨਾ ਕੁ ਨੁਕਸਾਨ ਹੋਣ ਵਾਲਾ ਜੇ ਐਂ? ਹਜੇ ਤਾਂ ਮੈਂ ਕਹਿੰਦਾ ਇੱਕ ਪੇਪਰ ਦੀ ਨੋਟੀਫਿਕੇਸ਼ਨ ਆਇਆ, ਉਸਨੇ ਚੀਕਾਂ ਕਢਾਤੀਆਂ, ਕਮਾਲ ਤਾਂ ਹੋ ਗਈ, ਹਜੇ ਤਾਂ ਵੀਡੀਓ ਦਾ ਨੋਟੀਫਿਕੇਸ਼ਨ ਆਉਣਾ, ਗ੍ਰਾਮ ਸੇਵਕਾਂ ਦਾ ਆਉਣਾ, ਹਜੇ ਤਾਂ ਇਹ ਨਹੀਂ ਪਤਾ
ਜਿਹੜਾ ਸਿਲੇਬਸ ਬੰਦਿਆਂ ਨੂੰ ਪਹਿਲਾਂ ਸੀਗਾ ਤੁਸੀਂ ਉਹ ਰੱਖ ਲਓ ਵੀ ਸਰਕਾਰ ਨੇ ਸਾਨੂੰ ਪੰਜਾਬੀ ਕਰਨ ਨੂੰ ਕਿਹਾ ਤੁਸੀਂ ਪੇਪਰ ਏ ਜੋੜ ਲਓ ਪੇਪਰ ਬੀ ਉਵੇਂ ਰੱਖੋ ਪਹਿਲਾਂ ਸੀਗਾ ਨਹੀਂ ਇਹ ਜਿਹੜਾ ਰਿਵਾਈਜ਼ਡ ਸਿਲੇਬਸ ਕਰਿਆ ਸਰਕਾਰ ਨੇ ਇਹਦਾ ਕੁਝ ਕੋਈ ਇਹਦਾ ਵੀ ਹੈਗਾ ਗਾ ਰੂਲ ਬਣਿਆ ਵਾ ਵੀ ਇਹ ਇੰਨੇ ਸਾਲਾਂ ਬਾਅਦ ਹੁੰਦਾ ਕਿ ਕੋਈ ਮੰਗ ਉੱਠੀ ਸੀ ਕੁਝ ਨਹੀਂ ਬਸ ਆਪਣੇ ਬੋਲੀ ਹੋ ਗਿਆ ਇਹ ਤਾਂ ਬਸ ਉਹੀ ਗੱਲ ਜੀ ਇਹ ਪਾਲਿਸੀਆਂ ਲੈਣਾ ਚਾਹੁੰਦੇ ਸੀ ਨਵੀਆਂ ਬਸ ਉਹੀ ਗੱਲ ਫੇਰ ਆ ਗਈ ਇੰਪਲੀਮੈਂਟ ਨਹੀਂ ਕਰਨ ਆਇਆ ਪਤਾ ਨਹੀਂ ਬੰਦੇ ਨਵੇਂ ਨੂੰ ਵੀ ਰੱਖ ਲਿਆ ਇਹਨਾਂ ਨੇ ਕੀ ਕਰ ਲਿਆ ਕੀ ਨਾ ਕਰ ਲਿਆ ਸਰਕਾਰ ਨੇ ਤਾਂ ਕਿਹਾ ਸੀ ਪੰਜਾਬੀ ਬਚਾਵਾਂਗੇ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ ਬਸ ਉਹੀ ਗੱਲਾਂ ਮੋੜ ਕੋੜ ਕੇ ਉੱਥੇ ਫੇਰ ਆ ਗਈਆਂ ਆਪਣੀਆਂ ਵੀ ਸਰਕਾਰ ਨੇ ਜਿਹੜੀ ਚੀਜ਼ ਸੋਚੀ ਸਰਕਾਰ ਦੀ ਮਨਸ਼ਾ ਸਹੀ ਸੀ ਪਰ ਤੁਹਾਨੂੰ ਇਹ ਲੱਗਦਾ ਵੀ ਸਰਕਾਰ ਤਾਂ ਉਹੀ ਤਰਕ ਦੂ ਜਿਹੜੀ ਆਪਾਂ ਗੱਲ ਕਰੀਏ ਵੀ ਅਸੀਂ ਪੰਜਾਬੀ ਦੇਖੋ ਲਾਜ਼ਮੀ ਇਹ ਚ ਰੱਖ ਲਈ ਹਾਂ ਵੀ ਅਸੀਂ ਪੇਪਰ ਏ ਚਾ ਦੇਖੋ ਪੰਜਾਬੀ ਰੱਖੀ ਹੈ ਸਰਕਾਰ ਤੇ ਪੁਆਇੰਟ ਪੱਕਾ ਰੱਖੂਗੀ ਆਪਦਾ ਬਟ ਜਿਹੜਾ ਪੇਪਰ ਬੀ ਹੈ ਜਿਹਦੇ ਆਧਾਰ ਤੇ ਮੈਰਿਟ ਬਣਨੀ ਹੈ ਉਹ ਚ ਪੰਜਾਬ ਜੀਕੇ ਤੇ ਪੰਜਾਬੀ ਬਸ ਅਲੱਗ ਰੱਖ ਲਓ ਕਿਉਂਕਿ ਇਹ ਸਵਾਲ ਮੈਂ ਤਾਂ ਕੀਤਾ ਕਿਉਂਕਿ ਇਹ ਸਵਾਲ ਉੱਠ ਰਿਹਾ ਸੀ ਵੀ ਬਾਹਰਲੀਆਂ ਸਟੇਟਾਂ ਵਾਲੇ ਪੰਜਾਬ ਚ ਆ ਕੇ ਨੌਕਰੀ ਲੈ ਜਾਂਦੇ ਆ ਵੀ ਜਦੋਂ ਉਹਨਾਂ ਤੋਂ ਪਹਿਲੀ ਨਾ ਨਿਕਲਿਆ ਗਾਂ ਵਾਲੇ ਚ ਵੜਨੀ ਨਹੀਂ ਉਹ ਹਾਂ ਇਹੀ ਤਾਂ ਕਹਿੰਦੇ ਆ ਵੀ ਪੇਪਰ ਏ ਨੂੰ ਥੋੜਾ ਜਿਹਾ ਹੋਰ ਸਖਤ ਕਰੋ ਸਟਾਰਟਿੰਗ ਚ ਆਪਾਂ ਹੀ ਸਟਾਰਟਿੰਗ ਇਹੀ ਗੱਲ ਬੋਲੀ ਸੀ ਉਹਦੇ ਨੈਗੇਟਿਵ ਮਾਰਕਿੰਗ ਰੱਖ ਲਓ ਆਪਾਂ ਇਹ ਨਹੀਂ ਕਹਿੰਦੇ ਵੀ ਬਾਹਰਲੇ ਬੰਦੇ ਕੋਈ ਆਪਾਂ ਆਪਣੇ ਦੁਸ਼ਮਣ ਮੁਲਕ ਦੇ ਆ ਉਹ ਜਾਂ ਦੁਸ਼ਮਣ ਸਟੇਟਾਂ ਦੇ ਆ ਮੈਂ ਕਹਿੰਦਾ ਪੜ੍ਹਨ ਵਾਲਾ ਬੱਚਾ ਲੱਗਣਾ ਚਾਹੀਦਾ ਬੇਸ਼ੱਕ ਦੀ ਤਾਮਿਲਨਾਡੂ ਦਾ ਹੋਵੇ ਯਾਰ ਆਪੇ ਜੀ ਥੋੜੀ ਕਹਿੰਦੇ ਆ ਇਹ ਆਪਣਾ ਸੰਵਿਧਾਨ ਅਧਿਕਾਰ ਦਿੰਦਾ ਇਕੁਆਲਿਟੀ ਆਫ ਓਪਰਚੁਨਿਟੀ ਇਨ ਮੈਟਰਸ ਆਫ ਪਬਲਿਕ ਇੰਪਲੋਇਮੈਂਟ ਆਪਾਂ ਕਿਵੇਂ ਰੋਕ ਲਾਂਗੇ ਕਿਸੇ ਬੰਦੇ ਨੂੰ ਵੀ ਸਾਡੀ ਸਟੇਟ ਦਾ ਪੇਪਰ ਨਹੀਂ ਬਣਾ ਸਾਡਾ ਨਹੀਂ ਕਰਨਾ ਉਹ ਬਹੁਤ ਤਰਕ ਦੇ ਦਿੰਦੇ ਵੀ ਉਹ ਕੋਟਾ ਫਿਕਸ ਕਰ ਦਿੰਦੇ ਰੈਜ਼ਰਵੇਸ਼ਨ ਕਰ ਦਿੰਦੇ ਗੱਲਾਂ ਬੇਤੁਕੀਆਂ ਗੱਲਾਂ ਨਹੀਂ ਲਾਗੂ ਹੁੰਦੀਆਂ ਹੁੰਦੀਆਂ ਕਿਉਂਕਿ ਇਹ ਅਧਿਕਾਰ ਦਿੰਦਾ ਕਿਉਂਕਿ ਇਹ ਅਮੈਰੀਕਾ ਦਾ ਫੈਡਰੇਸ਼ਨ ਥੋੜ੍ਹੀ ਹੈ ਇਹ ਮੁਲਕ ਆਪਣਾ ਯੂਨਾਈਟਿਡ ਹੈ ਹਰ ਇੱਕ ਬੰਦਾ ਪੇਪਰ ਅਪਲਾਈ ਕਰ ਸਕਦਾ ਉਹ ਵੀ ਆਪਣੀ ਵੀਰ ਭੈਣ ਰਾਜਸਥਾਨ 'ਚ ਆਪਣੇ ਪੰਜਾਬੀ ਹੀ ਰਹਿੰਦੇ ਹੈ ਉਹ ਤਾਹਾਂ ਤੋਂ ਨਹੀਂ ਡਿੱਗੇ ਉਹ ਇੱਥੋਂ ਹੀ ਗਏ ਹੈ ਹਰਿਆਣਾ ਵੀ ਆਪਣੇ 'ਚੋਂ ਹੀ ਗਿਆ ਹਿਮਾਚਲ ਵੀ ਆਪਣੇ 'ਚੋਂ ਹੀ ਗਿਆ ਇਹ ਸਾਰਾ ਲਾਣਾ ਆਪਣਾ ਹੀ ਹੈ ਪਰ ਗੱਲ ਤਾਂ ਐਂ ਆ ਵੀ ਭਾਸ਼ਾ ਉੱਥੇ ਮੁੱਦਾ ਆ ਗਿਆ ਵੀ ਭਾਸ਼ਾ ਬਚਾ ਲਓ ਇਹਨੂੰ ਕਾਮਯਾਬੀ ਦੀ ਬਣਾ ਕੇ ਕਿਉਂਕਿ ਪਿਛਲੇ ਦੋ ਦਿਨਾਂ ਦੇ ਵਿੱਚ ਪੰਜਾਬੀ ਨਾਲ ਲੋਕਾਂ ਨੂੰ ਨਫ਼ਰਤ ਵਾਲੀ ਗੱਲ ਹੋਈ ਪਈ ਹੈ ਵੀ ਛੱਡੋ ਪਰਾਂ ਯਾਰ ਕਿਉਂ ਪੜ੍ਹਨੀ ਹੈ ਵੀ ਪੇਪਰ ਏ ਆ ਕੁਆਲੀਫਾਈਂਗ ਹੈ ਉਹ ਮੌਕੇ 'ਤੇ 10 ਕਲਾਸਾਂ ਲਾ ਲਾਂਗੇ ਦੇਖ ਲਾਂਗੇ ਜੇ ਪੇਪਰ 2 ਮੈਰਿਟ ਲਿਸਟ ਵਿੱਚ ਹੁੰਦੀ ਫਿਰ ਬੱਚਾ ਦੱਬ ਕੇ ਪੜ੍ਹਦਾ ਜਿੱਥੇ ਕੰਪੀਟੀਸ਼ਨ ਕੱਢ ਦਿੰਦਾ ਪੰਜਾਬੀ ਦੀ ਉਹ ਉਹਨਾਂ ਨੇ ਕੱਢਣੀ ਨਹੀਂ ਤਾਂ ਬਸ ਭਾਸ਼ਾ ਖਤਰੇ 'ਚ ਕਿੰਨੇ ਮਰਜ਼ੀ ਬਾਹਰ ਆਪਾਂ ਪ੍ਰਚਾਰ ਕਰ ਲਈਏ ਕਿੰਨੇ ਮਰਜ਼ੀ ਬੋਰਡ ਲਾ ਲਈਏ ਬਜ਼ੁਰਗਾਂ ਦਾ ਕੀ ਕੰਮ ਬਜ਼ੁਰਗ ਪ੍ਰਚਾਰ ਮੈਂ ਕਹਿੰਦਾ ਬਜ਼ੁਰਗਾਂ ਨੂੰ ਪ੍ਰਚਾਰ ਕਰਨ ਦੀ ਪੰਜਾਬੀ ਭਾਸ਼ਾ ਨੂੰ ਲੈ ਕੇ ਲੋੜ ਹੀ ਨਹੀਂ ਜਨਰੇਸ਼ਨ ਜਿਹੜੀ ਹਲੇ ਯੰਗ ਹੈ ਉਹਨੂੰ ਨਾਲ ਰਲਾਓ ਉਹ ਗਾਹਾਂ ਸੜਕਾਂ 'ਤੇ ਆਵੇ ਉਹ ਗਾਹਾਂ ਮਤਲਬ ਕੀ ਹੈ ਪੰਜਾਬੀ ਲਈ ਬੋਲੇ ਉਹ ਤਾਂ ਬੋਲੂਗਾ ਉਹਨੂੰ ਪਰ ਨੌਕਰੀ ਤਾਂ ਦੇ ਦਿਓ ਯਾਰ ਉਹਨੂੰ 30 ਸਾਲ ਹੋ ਗਏ ਉਹਨੇ ਲੱਖਾਂ ਰੁਪਈਆ ਲਾਤਾ 15-15 ਲੱਖ ਰੁਪਏ ਜਿੱਦਾਂ ਬੀ ਟੈਕਾਂ ਕਰੀਆਂ ਬੀ ਟੈਕ ਕਰੀ ਬੀ ਓ ਬੀ ਕੇ ਬੀ ਏ ਕਰੀ ਬੀ ਕੌਮ ਕਰੀ ਬੀ ਐੱਸ ਸੀ ਕਰੀ ਪਤਾ ਨਹੀਂ ਕਿਹਦੇ ਕੀ ਯੂਜ਼ ਕਰੀ ਬੈਠੇ ਹਾਂ ਅਤੇ ਤਿਆਰੀ ਆਪਾਂ ਕਰਨੀ ਹੈ PSSB ਵੀ ਕਲਰਕ ਦੀ ਸਿਸਟਮ ਤਾਂ ਐਜੂਕੇਸ਼ਨ ਦਾ ਇਹ ਜਿਹਾ ਆਪਣਾ ਇਹਦੇ ਤਾਂ ਆਪਾਂ ਮੈਂ ਕਹਿੰਦਾ ਵੀ ਸਿਸਟਮ ਤਾਂ ਜਮੀ ਆਊਟ ਆਫ ਕੰਟਰੋਲ ਹੈ ਵੀ ਜਿੰਨਾ ਇੱਥੇ ਕਲਰਕ ਦੀ ਨੌਕਰੀ ਲੈਣ ਵਾਸਤੇ ਸਖ਼ਤ ਕੰਮ ਹੋਇਆ ਪਿਆ ਕੰਪੀਟੀਸ਼ਨ ਹੋਇਆ ਪਿਆ ਮੈਂ ਕਹਿੰਦਾ ਲੀਡਰ ਬਣਨਾ ਸੌਖਾ ਹੈ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀ ਚੀਜ਼ ਚੱਲੀ ਹੈ ਇਹ ਵੋਟਾਂ ਦੇ ਵਿੱਚ ਵੀ ਇਹਨਾਂ ਦਾ ਲੱਗਦਾ ਵੀ ਇਹ ਚੀਜ਼ਾਂ ਦੇਖ ਕੇ ਤਾਂ ਮੈਨੂੰ ਲੱਗਦਾ ਵੀ ਨੌਜਵਾਨ ਜ਼ਿਆਦਾ ਬਾਹਰ ਜਾਊਗਾ ਮੈਂ ਤੁਹਾਨੂੰ ਸਟਾਰਟਿੰਗ 'ਚ ਹੀ ਤਾਂ ਦੱਸਿਆ ਵੀ ਜਦੋਂ ਕਹਿੰਦੇ ਤੁਸੀਂ ਤੁਹਾਨੂੰ ਪੇਪਰ 'ਚ ਇੱਥੇ ਅੰਗਰੇਜ਼ੀ ਦੇ ਆਧਾਰ 'ਤੇ ਰੱਖਣਾ ਹੈ ਫਿਰ ਅਸੀਂ ਇੱਥੇ 15-20 ਹਜ਼ਾਰ 'ਤੇ ਕਿਉਂ ਲੱਗੀ ਹੈ ਯਾਰ ਟੁੱਟੀ ਜੀ ਨੌਕਰੀ 'ਤੇ ਅਸੀਂ ਆਈਲੈਟਸ ਕਰਾਂਗੇ ਅਤੇ ਬਾਹਰ ਟੱਪ ਜਾਵਾਂਗੇ ਜਦੋਂ ਅੰਗਰੇਜ਼ੀ ਸਿੱਖਣੀ ਪੈ ਗਈ ਸਾਨੂੰ ਮੈਂ ਫਿਰ ਉਹੀ ਕਹਿੰਦਾ ਅੰਗਰੇਜ਼ੀ ਦਾ ਕੋਈ ਦੁਸ਼ਮਣ ਹੀ ਨਹੀਂ ਅੰਗਰੇਜ਼ੀ ਆਵੇ ਜੀ ਸਦਕੇ ਆਵੇ ਡਬਲ ਕਰ ਦੇਣ ਵੀ ਭਾਸ਼ਾ ਬਰਾਬਰ ਪੰਜਾਬੀ ਦੇ ਰੱਖਣ ਓਫੀਸ਼ੀਅਲ ਲੈਂਗੁਏਜ ਆਫ ਸਟੇਟਸ ਇਹ ਵੀ ਸੰਵਿਧਾਨ ਦਾ ਆਰਟੀਕਲ ਹੀ ਹੈ 345 ਉਹਨੂੰ ਨਾ ਭੁੱਲੋ ਬਸ ਬਸ ਇੰਨੀ ਕੁ ਮੰਗ ਹੈ ਇੱਕ ਕੰਸਟੀਟਿਊਸ਼ਨਲ ਜੀ ਮੰਗ ਹੈ ਅਤੇ ਇਹ ਕੱਲ੍ਹ ਤਾਂ ਅਸੀਂ ਬਹੁਤ ਮਤਲਬ ਬਹੁਤ ਮੱਥਾ ਮਾਰਿਆ ਬਹੁਤ ਮੱਥਾ ਮਾਰਿਆ ਬਸ ਹੁਣ ਲੱਗਦਾ ਵੀ ਆਪਣੀ ਸਰਕਾਰ ਤਾਂ ਗੱਲ ਪਹੁੰਚ ਰਹੀ ਹੈ ਸਰਕਾਰ ਤਾਂ ਵੈਸੇ ਆਪਣੀ ਹਜੇ ਬੰਬੇ ਫਿਰਦੀ ਹੈ ਉੱਥੇ ਇੰਡਸਟਰੀਅਲਿਸਟ ਨਾਲ ਉਹਨਾਂ ਦੀ ਮੀਟਿੰਗ ਹੈ ਦੇਖੋ ਇੱਥੇ ਪਹੁੰਚਦੇ ਹੈ ਇੱਥੋਂ ਵਾਲਾ ਪਹਿਲਾਂ ਲੁਧਿਆਣੇ ਸਾਂਭ ਲੈਣ ਇਹ ਇੰਡਸਟਰੀਆਂ ਤਾਂ ਇੱਥੋਂ ਸਾਂਭ ਲੈਣ ਪਹਿਲਾਂ ਉਹ ਗੱਲ ਹੋਈ ਪਈ ਹੈ ਜੀ ਰੁਪਿੰਦਰ ਜੀ ਤੁਸੀਂ ਸਮਾਂ ਦਿੱਤਾ ਤੁਹਾਡਾ ਧੰਨਵਾਦ ਜੀ ਬਹੁਤ ਬਹੁਤ ਹਾਂਜੀ ਸੋ ਇਹ ਜਿਹੜੀ ਮੁਲਾਕਾਤ ਸੀ ਜਾਂ ਜਿਹੜਾ ਇਹ ਵਿਸ਼ਾ ਸੀਗਾ ਗੰਭੀਰ ਆ ਉਮੀਦ ਕਰਦੇ ਹਾਂ ਪੰਜਾਬ ਸਰਕਾਰ ਤੱਕ ਇਹਨਾਂ ਦੀ ਗੱਲ ਵੀ ਜ਼ਰੂਰ ਪਹੁੰਚੂਗੀ ਅਤੇ ਪੰਜਾਬ ਸਰਕਾਰ ਇਸ ਮੁੱਦੇ ਨੂੰ ਜਿਹੜਾ ਗੰਭੀਰਤਾ ਨਾਲ ਉਹ ਦੇਖੂਗੀ ਅਤੇ ਇਹਦਾ ਕੋਈ ਹੱਲ ਲੱਭੂਗੀ ਅੱਗੇ ਫਿਰ ਹਾਜ਼ਰ ਹੋਵਾਂਗੇ ਕਿਸੇ ਹੋਰ ਸ਼ਖਸੀਅਤ ਦੇ ਨਾਲ ਹੁਣ ਆਪਣੇ ਦੋਸਤ ਰਤਨਦੀਪ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ ਦੇਖਦੇ ਰਹੋ ਟਾਕ ਵਿਦ ਰਤਨ ਧੰਨਵਾਦ